कानून व्यवस्था के मसले से होंगे सवालों से तस्वीर इजाफा कर रही ने। लुधियाना च गैंग वॉर हुई है तो भी घर के अंदर। लुधियाना के हैबोवाल च बदमाशा वालों गैंगस्टर का कतल किया गया। गैंगस्टर सुखा बाड़ेवालिया से सरेआम गोलियां वराईया गई। कतल के इल्जाम रिक्की नाम के एक बदमाश से लगे ने। पुलिस मुताबिक सुखा बाड़ेवालिया एक होर शख्स नाल रोहित दे घर आया। इसे दौरान आपस च लड़ाई हुई, तकरार बाद गोलियां चलिया। गैंगस्टर सुखे दे तीन गोलियां वजिया ते मौके ते उसने दम तोड़ दिता। रोहित भी फायरिंग दौरान जख्मी होया है, जिसका इलाज लुधियाना के DMC अस्पताल चल रहा है। सुखा बाड़ेवालिया ये अपने इतने दोस्त दे नाल आया सी, और ये जिहड़ा मुंडा रोहित हैगा इस घर दे विच रहिंदा हैगा, वो भी इहदा कंप्लीस हैगा सीगा। ये 70/22 मुकदमे दे विच किडनैपिंग दे केस दे विच इकट्ठे दोषी सीगे। सो इत्थे आके लोग उपर चबारे च बैठे सीगे, सो जिहदे करके उत्थे इहनां दा जो जापदा हैगा कि भी आपस च कोई गुत्थम गुत्था होए ने, और जिहदे विच सुखा बाड़ेवालिया जिहड़ा हैगा उहनूं गोलियां लगियां, उहदी तां उत्थे मौके ते ही मौत हो गई। और जिहड़ा मुंडा रोहित हैगा उहदे भरवट्टे दे कोल किते गोली दा निशान हैगा, उह लेकिन उत्थे DMC गया, सो उत्थे उहदा इलाज चल रहा। एक मुंडा जिहड़ा नाल आया सीगा सुखे दे, उह मुंडा जिहड़ा हैगा उह इत्थों मौके तों फरार हो गया सी। सुखा बाड़ेवालिया कुछ समां पहलां ही जमानत ते जेल तों बाहर आया सी। गैंगस्टर सुखा बाड़ेवालिया नजायज़ हथियारां सने कुटमार दे 23 केसां च नामजद है। जख्मी रोहित भी सुखे दे नाल ही सराबा नगर किडनैपिंग मामले च नामजद है, जिसके घर इस वारदात को अंजाम दिता गया। पुलिस तफ्तीश च जुटी है ते मौके तो ही 30 बोर का देसी पिस्तौल बरामद किया गया। कहूंगा कि ये 23 केसा दे विच ये बंदा सीगा मुलजम, 23 ठीक है। ये भगौड़ा इन दी सेंस हाली डिकलेयर नहीं सी होया, इनू हाई कोर्ट तो इहदी जमानत जिहड़ी है वो कैंसल हो गई सीगी। इनू शामिल तफ्तीश होने लई कहा गया सी, लेकिन ये होया नहीं शामिल तफ्तीश। दिन दिहाड़े गैंग वॉर ते कतल दी वारदात DGP पंजाब दे उस बयान ते सवाल खड़े करदी है, जिस च उन्होंने पंजाब दा माहौल ठीक ठाक होने का दावा किया। एको ही दिन दो वारदातां होना वड्डा सवाल है। सवेर वेले अमृतसर च IED ब्लास्ट हुंदा है ते शाम हुंदे हुंदे गैंग वॉर, पंजाब दी कानून व्यवस्था ते स्पष्ट सवाल है। एक्सप्लोसिव मटेरियल रख के जिहड़ा हैगा वो एक्सप्लोजन किया गया है। इंजरी बहुत माइनर हुई है, बट यस लाउड नॉइस वाज देयर। दो दिन दो धमाके, किसकी साजिश? इस सवाल का जवाब पंजाब पुलिस को अजे नहीं है। क्या आखिर वो कौन सी जिसने अमृतसर हेरिटेज स्ट्रीट ते शनिचरवार रात करीब 11:30 बजे पहला धमाका किया ते फिर 31 घंटे अंदर दूजा धमाका होया? पहले धमाके वेले वक्त सी शनिचरवार रात 11:30 बजे, जदों सारा गड़ी सरां दे सामने वाली पार्किंग च धमाका हुंदा है। अजे 31 घंटे ही तां लंघे सी कि दूजा धमाका होया। वक्त सी सोमवार दे सवेरे 6:15 बजे, थां सी ओही सारा गड़ी सरां दे सामने वाली पार्किंग। इन्हां दोवां धमाकियां ने पंजाब च लॉ एंड ऑर्डर दी स्थिति ते पैंदे रौले नूं होर उच्ची कर दित्ता है। पुलिस जांच कर रही है। DGP गौरव यादव भी सोमवार नूं अमृतसर पहुंचे। शुरुआती जांच से ही पता लग्या है कि किसी कंटेनर दे विच धमाका के समग्री सी, कोई भी डेटोनेटर नहीं मिले, पर साजिशकर्ता कौन सी, मकसद की सी, इस बारे अजे कुछ नहीं पता। एक्सप्लोजन एक्सप्लोसिव मटेरियल रख के जिहड़ा हैगा वो एक्सप्लोजन किया गया है। एब्सेंस ऑफ ट्रिगरिंग मैकेनिज्म मीन्स दैट इट इज अ क्रूड काइंड ऑफ अ डिवाइस। असी इस नूं पूरे डीपली इन्वेस्टिगेट करांगे, असी कोई एंगल्स रूल आउट नहीं कर रहे हैगे। प्रिलिमरी है, दो तीन गल्लां मैं कहना चाहांगा कि यह किसी दी मिसचिफ हैगी। इट इज टू अर्ली टू से कि इट इज मिसचिफ या इट इज टेरर एंगल या किसी दा पर्सनल एंगल है। सो असी कोई भी एंगल रूल आउट नहीं करांगे, असी सारे एंगल्स तो डीपली इन्वेस्टिगेट करांगे। एक्सप्लोसिव्स आर वेरी क्रूडली मेड, वेरी क्रूडली असेंबल्ड, जिहड़ा जिहड़ी डिवाइस हैगी, ट्रिगरिंग मैकेनिज्म कोई नहीं मिला है, डेटोनेटर कोई नहीं मिला है। दोवां धमाकियां ने आवाज भारी की, पर राहत की गल रही कि जानी नुकसान तो बचा रहा ते लोकां नूं मामूली सट्टां ही लगियां। DGP दा दावा है कि पुलिस पूरी तरह दे नाल चौकन्नी है, अफवाहां नूं नजरअंदाज करन दी सलाह दित्ती है। असी टेक्निकली CCTV फुटेज लेके टेक्निकल मीनस तो जिहड़े भी सानूं इत्थे मौके ते लोक सीगे सारिआं नूं इन्वेस्टिगेशन च जॉइन करा के असी ਇਸ ਨੂੰ ਥ੍ਰੈਡ ਬੇਅਰ ਕਰਾਂਗੇ। ਵਨ ਪਰਸਨ ਹੈਜ਼ ਰਿਸੀਵਡ ਮਾਈਨਰ ਇੰਜਰੀਜ਼ ਟੁਡੇ ਤੇ ਇੱਕ ਮਾਈਨਰ ਇੰਜਰੀਜ਼ ਪਰਸੋਂ ਵੀ ਰਿਸੀਵ ਹੋਈਆਂ ਸੀ। ਐਜ਼ ਆਈ ਸੈਡ
कि बहुत लो इंटेंसिटी एक्सप्लोसिव सीगा। देखो जी उपर जमे हैरीटेज जरा पार्किंग हैगी ए उपर जरा है जरा सारा गड़ी स्ट्रीट जिथे असी खड़े है इतने उपर कंटेनर जरा है एक्सप्लोसिव रख के एक थ्रेड जरा है थले लटक रहा है। सो आईदर सम पासर बाई हैज एक्सीडेंटली जमें सीसीटीवी फुटेज इसी करके असं डीपली देख रहे हैं कि वह किसी ने खिंचता। सो वो डिवाइस जी है उपरों थले डिग पई तो एक एक्सप्लोजन हो गया। आवाज काफ़ी हुई पर अदरवाइज देर वेर नो शार्पनल्स जिहड़े विच शार्पनल कोई भी नहीं सीगे ते इंजरी बहुत माइनर हुई है बट यस लाउड नॉइस वाज देयर। पंजाब दे सब तो महत्वपूर्ण शहरों दे विचों एक है अमृतसर ते उत्थे होए धमाके तो बाद सवाल कई पैदा हो गए ने जिन्हां दे जवाब छेती लभणे होणगे। इसे लई सारागढ़ी सरां दी पार्किंग बार टीमां जांच विच टुट गईआं ने। धमाका के समगरी दे सैंपल इकट्ठे किए गए ने। इत्थे इक राह पुलिस वल्लों बंद किया होया है ते दूजा राह खुला है। दरबार साहब तो करीब 500 मीटर की दूरी ते महाराजा रणजीत सिंह दा बुत है ते इस बुत तो 10 तो 20 कदमा की दूरी ते दो धमाके होए ने। कमांडो टीम्स ने जां जिहड़े बॉम्ब डिफ्यूजल जिहड़ियां टीमां ने ओह पहुंच गई उन्हां वल्लों इस जगह दे उपर जांच पड़ताल जिहड़ी ओह कीती जा रही है कि जिहड़ा एक्सप्लोसिव जिहड़ा लो डेंसिटी एक्सप्लोसिव जिहड़ा इस जगह दे उपर वरत्या गया सी तां ओह ਕਿਵੇਂ ਉਹਨਾਂ ਨੇ ਇਹ ਪ੍ਰਕਿਰਿਆ ਨੂੰ ਅੰਜਾਮ ਦਿੱਤਾ ਤਾਂ ਹੁਣ ਇਕੱਲੀ ਇਕੱਲੀ ਚੀਜ਼ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰੋਂ ਚੁੱਕ ਕੇ ਸੈਂਪਲ ਕਲੈਕਟ ਕੀਤੇ ਜਾ ਰਹੇ ਨੇ ਤਾਂ ਫਿਰ ਪ੍ਰੋਪਰ ਇਸ ਜਾਂਚ ਹੋਵੇਗੀ ਕਿ ਇਹ ਐਕਸਪਲੋਸਿਵ ਜਿਹੜਾ ਹੈ ਉਹ ਕਿੰਨਾ ਕੁ ਖਤਰਨਾਕ ਹੈ। ਡੋਗ ਸਕੁਐਡ ਜਿਹੜੇ ਨੇ ਉਹ ਮੌਕੇ ਦੇ ਉੱਪਰ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਪੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜਿਹੜੇ ਛੋਟੇ ਛੋਟੇ ਪੀਸ ਨੇ ਉਹ ਇਸ ਜਗ੍ਹਾ ਦੇ ਉੱਪਰ ਇਕੱਠੇ ਕੀਤੇ ਜਾ ਰਹੇ ਨੇ ਤਾਂ ਫਿਰ ਚਾਹੇ ਉਹ ਕੋਈ ਵੀ ਐਕਸਪਲੋਸਿਵ ਹੋਣ ਜਾਂ ਕੋਈ ਪਾਰਟਸ ਹੋਣ ਉਹਨਾਂ ਨੂੰ ਇਸੇ ਜਗ੍ਹਾ ਦੇ ਉੱਪਰੋਂ ਕਲੈਕਟ ਕਰਕੇ ਸੈਂਪਲ ਜਿਹੜੇ ਨੇ ਉਹ ਫੋਰੈਂਸਿਕ ਲੈਬ ਦੇ ਵਿੱਚ ਭੇਜੇ ਜਾਣਗੇ। ਪੁਲਿਸ ਭਾਵੇਂ ਦਾਵਾ ਕਰ ਰਹੀ ਹੈ ਕਿ ਧਮਾਕੇ ਦੀ ਤੀਬਰਤਾ ਵੱਧ ਨਹੀਂ ਸੀ ਪਰ ਜਿਨ੍ਹਾਂ ਨੇ ਹੈਰੀਟੇਜ ਸਟਰੀਟ ਤੇ ਹੋਏ ਬਲਾਸਟ ਦੇਖੇ ਜ਼ਰਾ ਉਹਨਾਂ ਤੋਂ ਸੁਣੋ ਕਿ ਉਸ ਵੇਲੇ ਹਾਲਾਤ ਕਿਹੋ ਜਿਹੇ ਸਨ। ਅਸੀਂ ਤੇ ਸਾਹਮਣੇ ਬੈਠੇ ਆ ਤੇ ਆਪਣਾ ਮੂੰਹ ਭਰੇ ਨੂੰ ਹੀ ਤੇ ਅਚਾਨਕ ਖੜਾਕ ਹੁੰਦਾ ਆ ਤੇ ਸਾਡੀ ਪਿੱਠ ਤੇ ਆਣ ਕੇ ਕੈਂਕਰਾਂ ਵੱਜਦੀਆਂ ਤੇ ਸਾਰੇ ਜਣੇ ਦੀਆਂ ਚੀਕਾਂ ਨਿਕਲ ਗਈਆਂ ਇੱਥੋਂ ਤੇ ਆ ਸਾਰੇ ਜਣੇ ਕੁਝ ਆਪਣੇ ਬਾਹਰੋਂ ਆਏ ਸੀ ਇੱਥੇ ਲੰਘਦੇ ਪਏ ਸੀ ਪੰਚਕੂਲਾ ਤੋਂ ਆਏ ਸੀ ਉਹ ਲੇਡੀ ਸੀ ਕੋਈ ਸਕੂਲ ਵੱਲੋਂ ਆਈਆਂ ਸੀ ਤੇ ਉਹਨਾਂ ਦੇ ਹੱਥਾਂ ਹੱਥਾਂ ਤੇ ਆਪਣੇ ਕੈਂਕਰਾਂ ਵੱਜੀਆਂ ਕੋਈ ਸਾਡੇ ਵੱਜੀਆਂ ਵੀ ਸਾਡੇ ਦੂਰ ਸੀ ਥੋੜ੍ਹਾ ਦਰਖਤ ਸੀ ਉਹਨਾਂ ਕਰਕੇ ਬਚਾਅ ਹੋ ਗਿਆ ਤੇ ਬਾਕੀ ਜਦੋਂ ਅਸੀਂ ਮੁੜ ਕੇ ਦੇਖਿਆ ਬਹੁਤ ਧੂੰਆਂ ਸੀ ਤੇ ਜਿੱਦਾਂ ਅੱਗ ਦਾ ਗੋਲਾ ਹੀ ਤਾਂ ਨੂੰ ਚੜ੍ਹਦਾ ਦੇਖਿਆ ਸੀ। ਧਮਾਕੇ ਕਾਰਨ ਸ਼ੀਸ਼ੇ ਟੁੱਟ ਗਏ, ਕੱਚ ਖਿਲਰ ਗਿਆ, ਕੰਧਾਂ ਦਾ ਰੰਗ ਕਾਲਾ ਹੋ ਗਿਆ। ਸ਼ਨਿਚਰ ਅਤੇ ਐਤਵਾਰ ਛੁੱਟੀ ਹੋਣ ਕਰਕੇ ਸੰਗਤ ਵੀ ਵੱਧ ਸੀ। ਸਥਾਨਕ ਲੋਕਾਂ ਤੋਂ ਸ਼ੱਕੀਆਂ ਨੂੰ ਲੱਭਣ ਲਈ ਸਹਿਯੋਗ ਮੰਗਿਆ ਜਾ ਰਿਹਾ ਹੈ। ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਵਿਰਾਸਤੀ ਮਾਰਗ ਦੇ ਉੱਪਰ ਸਥਿਤ ਸਾਰਾਗੜੀ ਸਰਾਂ ਉਸ ਦੇ ਬਿਲਕੁਲ ਸਾਹਮਣੇ ਇਹ ਸਾਰਾਗੜੀ ਪਾਰਕਿੰਗ ਹੈ ਤਾਂ ਪਾਰਕਿੰਗ ਦੇ ਵਿੱਚ ਵੀ ਇਹ ਇਲਾਕਾ ਜਿਹੜਾ ਹੈ ਉਹ ਪੈਂਦਾ ਹੈ ਤਾਂ ਸ਼ੀਸ਼ੇ ਵੀ ਇਸ ਸਮੇਂ ਦੇਖ ਸਕਦੇ ਹੋ ਕਿ ਇਸ ਇਲਾਕੇ ਦੇ ਟੁੱਟੇ ਹੋਏ ਨੇ ਤਾਂ ਇੱਕ ਪਾਸੇ ਆਵਾਜ਼ ਕਿੰਨੀ ਕੁ ਜਿਹੜੀ ਹੈ ਉਹ ਭਿਆਨਕ ਹੋਵੇਗੀ ਇਹ ਅੰਦਾਜ਼ਾ ਜਿਹੜਾ ਉਹ ਤਸਵੀਰਾਂ ਰਾਹੀਂ ਲਗਾਇਆ ਜਾ ਸਕਦਾ ਹੈ ਤਾਂ ਦੂਜੇ ਪਾਸੇ ਹੁਣ ਹਰੇਕ ਜਗ੍ਹਾ ਦੇ ਉੱਪਰ ਜਿਹੜੇ ਸ਼ੀਸ਼ੇ ਖਿਲਰੇ ਹੋਏ ਵੀ ਜਿਹੜੇ ਉਹ ਦਿਖਾਈ ਦੇ ਰਹੇ ਨੇ ਤਾਂ ਦੂਜੇ ਪਾਸੇ ਜਿਹੜਾ ਧਮਾਕੇ ਦੇ ਨਾਲ ਜਿਹੜਾ ਕੰਧਾਂ ਦਾ ਰੰਗ ਵੀ ਉਹ ਕਾਲਾ ਹੋ ਚੁੱਕਾ। ਇਸ ਸ਼ਹਿਰ ਦਾ ਭੀੜ ਭਾੜ ਵਾਲਾ ਇਲਾਕਾ ਹੈ, ਟੂਰਿਸਟ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚਦੇ ਨੇ, ਇਸ ਲਈ ਸ਼ਹਿਰ 'ਚ ਕਿਸੇ ਤਰ੍ਹਾਂ ਦੀ ਹਫੜਾ ਤਫੜੀ ਨਾ ਮੱਚੇ ਅਤੇ ਹਾਲਾਤ ਕਾਬੂ 'ਚ ਰਹਿਣ, ਇਸ ਲਈ ਪੁਲਿਸ ਨੇ ਫਲੈਗ ਮਾਰਚ ਕੱਢਿਆ। ਅਸੀਂ ਇਹੀ ਜੀ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਇੱਥੇ ਬਿਲਕੁਲ ਸ਼ਾਂਤਮਈ ਮਾਹੌਲ ਹੈਗਾ, ਕੋਈ ਵੀ ਜਿਹੜੀ ਫੇਕ ਨਿਊਜ਼ ਫੈਲ ਰਹੀ ਹੈ ਉਹ ਅਫਵਾਹ ਵੀ ਕਿਸੇ 'ਤੇ ਵੀ ਵਿਸ਼ਵਾਸ ਨਾ ਕੀਤਾ ਜਾਵੇ ਤੇ ਇੱਥੇ ਪੂਰਾ ਸ਼ਾਂਤੀਪੂਰਕ ਮਾਹੌਲ ਹੈ। ਮਾਨ ਸਰਕਾਰ ਤੇ ਪੰਜਾਬ ਪੁਲਿਸ ਦਾਅਵਾ ਕਰ ਰਹੀ ਹੈ ਕਿ ਸਭ ਠੀਕ ਠਾਕ ਹੈ ਪਰ ਅੰਮ੍ਰਿਤਸਰ 'ਚ ਹੋਏ ਇਹਨਾਂ ਧਮਾਕਿਆਂ ਨੇ ਦਾਅਵਿਆਂ ਦੀ ਆਵਾਜ਼ ਨੂੰ ਆਪਣੇ 'ਚ ਲੁਕੋ ਲਿਆ। ਵਿਰੋਧੀਆਂ ਦੇ ਸੁਰ ਲਾਅ ਐਂਡ ਆਰਡਰ ਦੇ ਮਸਲੇ ਤੇ ਹੋਰ ਉੱਚੇ ਹੋ ਗਏ ਨੇ। ਇਸ ਮੌਜੂਦਾ ਸੂਬੇ ਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਦਾ ਕੰਪਲੀਟ ਫੇਲੀਅਰ ਹੈ, ਕੰਪਲੀਟ ਫੇਲੀਅਰ ਹੈ, ਇੰਟੈਲੀਜੈਂਸ ਫੇਲੀਅਰ ਹੈ, ਪੰਜਾਬ ਪੁਲਿਸ ਦਾ ਫੇਲੀਅਰ ਹੈ ਕਿਉਂਕਿ ਪੰਜਾਬ ਪੁਲਿਸ ਕੋ ਜਿੰਨੇ ਬੰਦੇ ਉੱਥੇ ਤਾਇਨਾਤ ਕਰਨੇ ਚਾਹੀਦੇ ਸੀ ਇਹ ਕਰ ਨਹੀਂ ਰਹੇ, ਸੋ ਇਹ ਬੰਦੇ ਤਾਇਨਾਤ ਵੀ ਕਰ ਰਹੇ ਜਿਸ ਕਾਰਨ ਫੇਲੀਅਰ ਹੋਇਆ। ਦੋ ਦਿਨ ਪਹਿਲਾਂ ਬਲਾਸਟ ਹੋਇਆ ਸੀ, ਜਾਂਚ ਹੋ ਕੇ ਪਤਾ ਲੱਗ ਜਾਣਾ ਚਾਹੀਦਾ ਸੀ, ਪੂਰੀ ਤਰ੍ਹਾਂ ਚੈੱਕ ਹੋਣਾ ਚਾਹੀਦਾ ਸੀ ਕੀ ਕਾਰਨ ਨੇ। ਮੈਂ ਕੋਈ ਇਲਜ਼ਾਮ ਨਹੀਂ ਲਗਾ ਰਿਹਾ ਕਿਉਂਕਿ ਜਦ ਤੱਕ ਮੇਰੀ ਆਦਤ ਆ ਜਦ ਤੱਕ ਪੂਰਾ ਕਾਰਨ ਬਾਹਰ ਨਹੀਂ ਆਏਗਾ ਮੈਂ ਕੋਈ ਕਮੈਂਟ ਨਹੀਂ ਕਰਦਾ, ਲੇਕਿਨ ਦੋ ਦਿਨ ਪਹਿਲਾਂ ਇੱਕ ਇੰਸੀਡੈਂਟ ਹੁੰਦਾ ਹੈ, ਚਿਮਨੀ ਦਾ ਉਹ ਹੋਇਆ,
गैस नाल होया किधर नाल होया क्या कोई किसी ने एक्सप्लोजर उत्थे फिट ते नहीं किया सी। दो दिन बाद फिर हो गया इहदा मतलब जिहड़े लोग उत्थे चैकिंग करन लई लाए सी जिहड़े लोग पूरा उहनू उहनू खंगाल रहे सी एरिए नू किते उहनां कोलों कोई चूक ते नहीं हो गई। अनेक प्रश्न ने ये सरकार केवल हथियारबाजी और ड्रामेबाजी नाल चल रही है। मैं समझता कि इन्वेस्टिगेशन का मैटर है और पंजाब पुलिस बड़ी बड़ी कॉम्पिटेंट पुलिस फोर्स है तो बड़ी जल्दी ही ये बारे जो भी कोई गहराई दे विच इहदी जांच पड़ताल भी होगी तो दोषी जिहड़े भी होणगे उन्हां नूं बुक किया जाऊगा। बट मार्क माई वर्ड्स एक गल मैं बड़ी स्पष्ट कर देना चाहुंदा कि कोई भी व्यक्ति जिहड़ा कि चाहे मुल्क दे विच है चाहे बाहर है चाहे इंडिविजुअल है तो चाहे कोई ऑर्गेनाइज्ड क्राइम वाली संस्था है किसी नूं भी पंजाब दा हार्ड अर्नड लॉ एंड ऑर्डर है जिहड़ा ओह भंग करन दे सोचण बारे भी इजाजत नहीं दित्ती जाऊगी। जे कोई सोचूगा तां अंजाम भुगतूगा। अमृतसर च जिथे हैरीटेज स्ट्रीट ते ब्लास्ट होया है वह अमृतसर दे विच सब तो वध पुरानी गली है। ਇਹ ਅੰਮ੍ਰਿਤਸਰ ਸਾਹਿਬ ਅਤੇ ਟਾਊਨ ਹਾਲ ਦੇ ਵਿਚਕਾਰ ਸਥਿਤ ਹੈ। ਇਸ ਗਲੀ ਨੂੰ ਅਕਤੂਬਰ 2016 ਨੂੰ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਯੂਰਪੀਅਨ ਸ਼ਹਿਰਾਂ ਦੇ ਵਿੱਚ ਖੁੱਲ੍ਹੇ ਸਮਾਰਕਾਂ ਦੀ ਤਰਜ਼ ਤੇ ਇੱਕ ਸੈਲਾਨੀ ਆਕਰਸ਼ਣ ਅਤੇ ਓਪਨ ਵਾਕ ਸਟਰੀਟ ਵਜੋਂ ਬਣਾਇਆ ਗਿਆ ਅਤੇ ਖੋਲ੍ਹਿਆ ਗਿਆ। ਸ੍ਰੀ ਹਰਿਮੰਦਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। ਇੱਥੇ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਪ੍ਰਤੀ ਦਿਨ ਕਰੀਬ 1 ਲੱਖ ਹੁੰਦੀ ਹੈ। ਟਾਊਨ ਹਾਲ ਤੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਦਾ ਰਾਹ ਵਾਹਨਾਂ ਓਵਰਹੈੱਡ ਕੇਬਲਾਂ ਅਤੇ ਹਲਵਾਈਆਂ ਨਾਲ ਭਰਿਆ ਪਿਆ ਸੀ। ਇਸ ਕਰਕੇ ਇਸ ਦੀ ਦਿੱਖ ਨੂੰ ਸੁਧਾਰਿਆ ਗਿਆ। ਉਸਾਰੀ ਨੂੰ ਪੂਰਾ ਕਰਨ ਲਈ ਕਰੀਬ 330 ਦਿਨ ਦਾ ਵਕਤ ਲੱਗਿਆ। 1200 ਤੋਂ ਵੱਧ ਲੋਕਾਂ ਨੇ ਕੰਮ ਕੀਤਾ। ਅਜਿਹੇ ਮਹੱਤਵਪੂਰਨ ਥਾਂ ਤੇ ਇਸ ਤਰ੍ਹਾਂ ਦੀ ਘਟਨਾ ਤੋਂ ਬਾਅਦ ਸਵਾਲ ਉੱਠਣੇ ਲਾਜ਼ਮੀ ਨੇ। ਆਲੀਸ਼ਾਨ ਮਹਿਲਾਂ ਵਰਗੇ ਇਹਨਾਂ ਦੇ ਫਾਰਮ ਹਾਊਸ ਇਹਨਾਂ ਦੇ ਸ਼ਾਹੀ ਠਾਠ ਨਾਲ ਇਹਨਾਂ ਦੀ ਜੀਵਨ ਸ਼ੈਲੀ ਉਹ ਕਿੱਥੋਂ ਆਈ? ਜਿਹਦੀ ਵੀ ਪ੍ਰੋਪਰਟੀ ਉਹਦੀ ਇਨਕਮ ਤੋਂ ਜ਼ਿਆਦਾ ਲੋਕਾਂ ਦਾ ਪੈਸਾ ਲੁੱਟ ਕੇ ਬਣੀ ਹੋਈ ਹੈ ਉਸ ਪ੍ਰੋਪਰਟੀ ਨੂੰ ਸੀਲ ਵੀ ਕੀਤਾ ਜਾਊਗਾ। ਭਗਵੰਤ ਨੂੰ ਤੂੰ ਕੱਲੀ ਚਾਲ ਦੀਆਂ ਪਰਤਾਂ ਕਿਉਂ ਖੋਲ੍ਹ ਰਿਹਾ? ਅੱਜ ਤੱਕ ਅਮਰਿੰਦਰ ਸਿੰਘ ਦੀ ਪਰਤ ਕਿਉਂ ਨਹੀਂ ਖੋਲ੍ਹੀ? ਭਗਵੰਤ ਮਾਨ 'ਚ ਜਾਣ ਹੈ ਨਹੀਂ ਪਰਤਾਂ ਖੋਲ੍ਹਣ ਦੀ? ਮੁੱਖ ਮੰਤਰੀ ਭਗਵੰਤ ਮਾਨ ਦੇ ਵਿਜੀਲੈਂਸ ਦੀਆਂ ਕਾਰਵਾਈਆਂ ਤੇ ਦਾਅਵਿਆਂ ਨੂੰ ਵਿਰੋਧੀ ਧਿਰ ਨੇ ਚੈਲੰਜ ਕੀਤਾ। ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਦੀਆਂ ਜਾਇਦਾਦਾਂ ਨੂੰ ਫਰੋਲਣ ਵਿਜੀਲੈਂਸ ਪਹੁੰਚੀ ਤਾਂ ਕਾਂਗਰਸ ਨੇ ਆਪਣੇ ਪੁਰਾਣੇ ਕਪਤਾਨ ਤੇ ਸ਼ਿਕੰਜਾ ਕਸਣ ਦਾ ਚੈਲੰਜ ਮੁੱਖ ਮੰਤਰੀ ਸਾਹਮਣੇ ਰੱਖ ਦਿੱਤਾ। ਸਿਆਸੀ ਪਾਰਾ ਤਾਂ ਚੜ੍ਹਿਆ ਹੀ ਹੈ, ਪਰ ਪਹਿਲਾਂ ਜਾਣ ਲਵੋ ਇਸ ਮੈਰਿਜ ਪੈਲੇਸ ਬਾਰੇ ਜਿਸ ਦਾ ਸ਼ਾਨਦਾਰ ਇੰਟੀਰੀਅਰ ਹੈ। ਇੱਥੇ 7 ਸਟਾਰ ਵਾਲੀਆਂ ਸਹੂਲਤਾਂ ਨੇ, ਹਰ ਪਾਸੇ ਚਮਕ ਹੀ ਚਮਕ ਹੈ। ਅਲਕਜ਼ਾਰ ਮੈਰਿਜ ਪੈਲੇਸ ਦੀ ਹੋਈ ਹੈ ਪੈਮਾਇਸ਼। ਪਟਿਆਲਾ 'ਚ ਮੈਰਿਜ ਪੈਲੇਸ ਕੈਪਟਨ ਦੇ ਕਰੀਬੀ ਭਰਤਿੰਦਰ ਸਿੰਘ ਚਹਿਲ ਦਾ, ਜਿਸ ਤੇ ਇੱਕ ਵਾਰ ਮੁੜ ਤੋਂ ਵਿਜੀਲੈਂਸ ਤੇ ਦਸਤਕ ਦਿੱਤੀ ਹੈ। 10 ਦਿਨ ਪਹਿਲਾਂ 20 ਅਪ੍ਰੈਲ ਨੂੰ ਵੀ ਪੈਮਾਇਸ਼ ਹੋਈ ਸੀ ਤੇ 8 ਮਈ ਨੂੰ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਭਰਤਿੰਦਰ ਚਹਿਲ ਦੀ ਪ੍ਰਾਪਰਟੀ ਦੀ ਪੜਤਾਲ ਲਈ ਵਿਜੀਲੈਂਸ ਪਹੁੰਚੀ। ਪਰਤਿੰਦਰ ਸਿੰਘ ਚਹਿਲ ਦੇ ਖਿਲਾਫ ਆਏ ਤਾਂ ਉਹਦੀ ਸੰਪੱਤੀ ਦੀ ਜਾਂਚ ਚੱਲ ਰਹੀ ਹੈ। ਵਿਜੀਲੈਂਸ ਬਿਊਰੋ ਦੀ ਟੀਮ ਉਹਨਾਂ ਦੀ ਪਟਿਆਲਾ ਸਰਹਿੰਦ ਰੋਡ 'ਤੇ ਜੋ ਮੈਰਿਜ ਪੈਲੇਸ ਹੈ ਅਲਕਜ਼ਾਰ, ਉੱਥੇ ਪਹੁੰਚੀ ਸੀ ਅਤੇ ਤਕਰੀਬਨ 2 ਘੰਟੇ ਇਸ ਮੈਰਿਜ ਪੈਲੇਸ ਦੇ ਵਿੱਚ ਤਮਾਮ ਮੈਪਿੰਗ ਕਰਨ ਤੋਂ ਬਾਅਦ, ਮੇਅਰਮੈਂਟ ਕਰਨ ਤੋਂ ਬਾਅਦ ਹੁਣ ਵਿਜੀਲੈਂਸ ਦੀ ਟੀਮ ਜੋ ਹੈ ਵਾਪਸ ਜਾ ਰਹੀ ਹੈ ਮੋਹਾਲੀ ਤੋਂ। ਵਿਜੀਲੈਂਸ ਬਿਊਰੋ ਹੈੱਡਕੁਆਟਰ ਜੋ ਹੈ ਉੱਤੋਂ ਟੈਕਨੀਕਲ ਟੀਮ ਜੋ ਹੈ ਵਿਜੀਲੈਂਸ ਬਿਊਰੋ ਦੀ ਇੱਥੇ ਪਹੁੰਚੀ ਸੀਗੀ, ਜੋ ਜਾਂਚ ਪੜਤਾਲ ਕਰਕੇ ਗਏ ਨੇ ਅਤੇ ਫਿਲਹਾਲ ਵਿਜੀਲੈਂਸ ਬਿਊਰੋ ਵੱਲੋਂ ਜੋ ਤਫਤੀਸ਼ ਸੀਗੀ, ਜੋ ਮੇਅਰਮੈਂਟ ਸੀਗੀ, ਉਹ ਇੱਥੇ ਕੰਪਲੀਟ ਕਰ ਲਿੱਤੀ ਗਈ ਹੈ। ਤਕਰੀਬਨ 2.25 ਘੰਟੇ ਲਗਾ ਕੇ ਜੋ ਹੈ ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ ਇਸ ਆਲੀਸ਼ਾਨ ਮੈਰਿਜ ਪੈਲੇਸ ਦੀ ਪੈਮਾਇਸ਼ ਕੀਤੀ ਗਈ ਹੈ। ਅੱਜ ਤੋਂ ਅਧਿਕ ਸੰਪੱਤੀ ਦੀ ਜਾਂਚ ਜੋ ਹੈ ਭਰਤਿੰਦਰ ਸਿੰਘ ਚਹਿਲ ਦੇ ਖਿਲਾਫ ਵਿਜੀਲੈਂਸ ਬਿਊਰੋ ਕਰ ਰਿਹਾ। ਇਹ ਉਹੀ ਮੈਰਿਜ ਪੈਲੇਸ ਹੈ ਜਿਸ ਦਾ ਉਦਘਾਟਨ ਸਾਲ 2018 'ਚ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ। ਇਸ ਉਦਘਾਟਨੀ ਸਮਾਗਮ ਦੇ ਵਿੱਚ ਪੁਲਿਸ ਦੇ ਉੱਚ ਅਫਸਰਾਂ ਸਣੇ ਸਮੁੱਚੀ ਨੌਕਰਸ਼ਾਹੀ ਮੌਜੂਦ ਰਹੀ ਸੀ ਅਤੇ ਹੁਣ ਉਸੇ ਸ਼ਾਨੋ ਸ਼ੌਕਤ ਵਾਲੇ ਮੈਰਿਜ ਪੈਲੇਸ ਦੇ ਚੱਪੇ ਚੱਪੇ ਨੂੰ ਵਿਜੀਲੈਂਸ ਮਾਪ ਰਹੀ ਹੈ। ਵਿਜੀਲੈਂਸ ਵਾਰ ਵਾਰ ਪੜਤਾਲ ਕਰਨ ਜਾ ਰਹੀ ਹੈ ਕਿਉਂਕਿ ਵਾਰ ਵਾਰ ਬੁਲਾਉਣ ਤੇ ਵੀ ਭਰਤਿੰਦਰ ਸਿੰਘ ਚਹਿਲ ਸਵਾਲਾਂ ਦੇ ਜਵਾਬ ਦੇਣ ਜੋ ਨਹੀਂ ਆਏ। ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ 10 ਮਾਰਚ ਨੂੰ ਵੀ ਬੁਲਾਇਆ ਸੀ ਤੇ 15 ਮਾਰਚ ਨੂੰ ਵੀ, ਪਰ ਉਹ ਨਹੀਂ ਆਏ। ਫਿਰ 22 ਮਾਰਚ ਨੂੰ ਪੇਸ਼ ਹੋਣ ਲਈ ਸੰਮਨ ਭੇਜਿਆ ਗਿਆ, ਪਰ ਭਰਤਿੰਦਰ ਚਹਿਲ ਨੇ ਵਿਜੀਲੈਂਸ ਦੇ ਬੁਲਾਵਿਆਂ ਤੇ ਗੌਰ ਹੀ ਨਹੀਂ ਕੀਤਾ।
11 बार समनिंग परतिंदर सिंह चहल दी विजिलेंस ब्यूरो कर चुके। आज वास्ते भी समन जो है परतिंदर सिंह चहल नु गए सिगे क्वेश्चनिंग वास्ते अपीयर होने वास्ते, पर परतिंदर चहल विजिलेंस ब्यूरो को नहीं पहुंचे। पर विजिलेंस ब्यूरो अपनी जो कार्रवाई है वो जरूर कर रहा। दिसंबर 2022 दे विच भी विजिलेंस ने परतिंदर चहल दी जायदाद ते छापेमारी कीती सी। आमदन तो बाद जायदाद मामले दे विच विजिलेंस जांच कर रही है ते जो प्रॉपर्टीज जांच दे घेरे दे विच ने उन्हां दे विच है पटियाला सरहंद रोड ते एक मैरिज पैलेस, पटियाला नाभा रोड ते शॉपिंग कॉम्पलैक्स जिस दे विच बैंक्वेट हॉल भी है, पटियाला शहर च तवकली रोड ते घर है। विजिलेंस दी कारवाइयां दे आधार ते मान सरकार अपनी पिट थापड़ रही है, पर कांग्रेस ने मुख्यमंत्री नूं कैप्टन ते कारवाई करन दी चुनौती दे दित्ती है। विजिलेंस जिहड़ी है ओह अपना काम कर रही है, किड्डे किड्डे इन्हां दे महल, किड्डे किड्डे इन्हां दे प्रॉपर्टियां बनाईयां होईयां, आलीशान महलां वर्गे इन्हां दे फार्म हाउस, इन्हां दे मैरिज पैलेस, इन्हां दे शाही ठाठ नाल इन्हां दी जीवन शैली उह कित्थों आई, जदके पहलां इह आम बंदिआं वांगू ही रहिंदे सी, उह कित्थों आई, उह ओदे बारे कोई सबूत देने की लोड़ नहीं। जदों घरों नोट गिनने वाली मशीन मिल जाती है पता लग जाता उदों कि इह कित्थों आए। जिहदी भी प्रॉपर्टी ओदी इनकम तो ज्यादा लोगों का पैसा लुट के बनी हुई है उस प्रॉपर्टी नूं सील भी किया जाऊगा, जब्त भी किया जाऊगा, तो लीगल प्रोसैस राही उहनूं बेचण की लोड़ पई तां बेच के पैसा जिहड़ा है उह खजाने च पा के ਲੋਕਾਂ ਨੂੰ ਵਾਪਸ ਕਰ ਦਿੱਤਾ ਜਾਊਗਾ। ਪੁੱਛ ਰਿਹਾ ਭਗਵੰਤ ਨੂੰ, ਤੂੰ ਕੱਲੀ ਚਾਲ ਦੀਆਂ ਪਰਤਾਂ ਕਿਉਂ ਖੋਲ ਰਿਹਾ? ਅੱਜ ਤੱਕ ਅਮਰਿੰਦਰ ਸਿੰਘ ਦੀ ਪਰਤ ਕਿਉਂ ਨਹੀਂ ਖੋਲੀ? ਅਸਲ ਮੁੱਖ ਮੰਤਰੀ ਤੇ ਅਮਰਿੰਦਰ ਸਿੰਘ ਸੀ। ਜੇ ਚਾਲ ਨੇ ਕੋਈ ਉੱਥੇ ਵੱਡੇ ਪੈਮਾਨੇ ਤੇ ਕੋਈ ਘਪਲਾ ਕੀਤਾ ਉਹਦਾ ਡਾਇਰੈਕਟਲੀ ਰਿਸਪੋਂਸੀਬਲ ਅਮਰਿੰਦਰ ਸਿੰਘ। ਉਹਦੀਆਂ ਪਰਤਾਂ ਕਿਉਂ ਨਹੀਂ ਖੋਲੀਆਂ? ਕੀ ਭਗਵੰਤ ਮਾਨ 'ਚ ਜਾਣ ਹੈ ਨਹੀਂ ਪਰਤਾਂ ਖੋਲਣ ਦੀ? ਪਰਤਿੰਦਰ ਚਹਿਲ ਕੈਪਟਨ ਅਮਰਿੰਦਰ ਸਿੰਘ ਦੇ ਬੇਹੱਦ ਨਜ਼ਦੀਕੀ ਨੇ। 2017 ਦੇ ਵਿੱਚ ਕੈਪਟਨ ਸਰਕਾਰ ਵਿੱਚ ਪਰਤਿੰਦਰ ਚਹਿਲ ਨੂੰ ਕੈਬਨਿਟ ਰੈਂਕ ਦਿੱਤਾ ਗਿਆ ਸੀ। ਕੈਪਟਨ ਦੇ ਕਾਰਜਕਾਲ 'ਚ ਚਹਿਲ ਦਾ ਵਿਜੀਲੈਂਸ ਬਿਊਰੋ ਤੇ ਦਬਦਬਾ ਮੰਨਿਆ ਜਾਂਦਾ ਸੀ। 2002 ਤੋਂ 2007 ਤੱਕ ਕੈਪਟਨ ਸਰਕਾਰ 'ਚ ਸੀਐਮ ਦੇ ਮੀਡੀਆ ਸਲਾਹਕਾਰ ਰਹੇ। 2007 ਦੇ ਵਿੱਚ ਅਕਾਲੀ ਸਰਕਾਰ ਦੌਰਾਨ ਉਹਨਾਂ ਤੇ ਭ੍ਰਿਸ਼ਟਾਚਾਰ ਦਾ ਕੇਸ ਹੋਇਆ। 2016 ਦੇ ਵਿੱਚ ਹਾਲਾਂਕਿ ਪਰਤਿੰਦਰ ਸਿੰਘ ਚਹਿਲ ਭ੍ਰਿਸ਼ਟਾਚਾਰ ਦੇ ਕੇਸ 'ਚੋਂ ਬਰੀ ਹੋ ਗਏ। 2017 ਤੋਂ 2021 ਤੱਕ ਤਤਕਾਲੀ ਸੀਐਮ ਕੈਪਟਨ ਦੇ ਸਿਆਸੀ ਸਲਾਹਕਾਰ ਰਹੇ। ਸਾਲ 2007 ਦੇ ਵਿੱਚ ਜਿਵੇਂ ਕੈਪਟਨ ਅਮਰਿੰਦਰ ਸਿੰਘ ਸੱਤਾ ਤੋਂ ਬਾਹਰ ਹੋਏ ਤਾਂ ਪਰਤਿੰਦਰ ਚਹਿਲ ਗਲਾਸਕੋ ਚਲੇ ਗਏ ਸੀ। ਜਦੋਂ 2007 ਦੇ ਵਿੱਚ ਅਕਾਲੀ ਸਰਕਾਰ ਦੌਰਾਨ ਪਰਤਿੰਦਰ ਚਹਿਲ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਦਰਜ ਹੋਇਆ ਤਾਂ ਉਹਨਾਂ ਨੂੰ ਵਾਪਸ ਦੇਸ਼ ਪਰਤਣਾ ਪਿਆ। ਇਸ ਸਭ ਦੇ ਬਾਵਜੂਦ ਪਰਤਿੰਦਰ ਚਹਿਲ 2016 ਦੇ ਵਿੱਚ ਬਰੀ ਹੋ ਗਏ। ਚਹਿਲ ਦਾ 2016 ਦੇ ਵਿੱਚ ਬਰੀ ਹੋਣਾ ਸਿਆਸੀ ਮੁੱਦਾ ਬਣਿਆ। ਕਿਹਾ ਗਿਆ ਕਿ ਕੈਪਟਨ ਤੇ ਬਾਦਲ ਦਲ ਦਾ ਸਮਝੌਤਾ ਹੋ ਗਿਆ। ਵੈਸੇ ਪਰਤਿੰਦਰ ਚਹਿਲ ਇਕੱਲੇ ਨਹੀਂ, ਹੋਰ ਵੀ ਕਈ ਲੋਕ ਨੇ ਜਿਨ੍ਹਾਂ ਦੇ ਮਹਿਲ ਨੁਮਾ ਘਰਾਂ ਤੇ ਫਾਰਮ ਹਾਊਸਿਸ ਦੇ ਵਿੱਚ ਵਿਜੀਲੈਂਸ ਦਸਤਕ ਦੇ ਚੁੱਕੀ ਹੈ। ਵਿਜੀਲੈਂਸ ਦੀ ਜਾਂਚ ਦੇ ਦੌਰਾਨ ਇਹ ਆਲੀਸ਼ਾਨ ਘਰ ਸਭ ਤੋਂ ਵੱਧ ਚਰਚਾ 'ਚ ਰਹੇ ਨੇ। ਪਹਿਲਾਂ ਹੈ ਪਟਿਆਲਾ ਦੇ ਵਿੱਚ ਪਰਤਿੰਦਰ ਸਿੰਘ ਚਹਿਲ ਦਾ ਇਹ ਆਲੀਸ਼ਾਨ ਮੈਰਿਜ ਪੈਲੇਸ, ਇਸ ਦੇ ਬਾਅਦ ਹੈ ਹੁਸ਼ਿਆਰਪੁਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦਾ ਇਹ ਮਹਿਲ, ਮੋਹਾਲੀ ਦੇ ਵਿੱਚ ਕਿੱਕੀ ਢਿੱਲੋਂ ਦਾ ਫਾਰਮ ਹਾਊਸ। ਸਿਰਫ ਸਿਆਸੀ ਲੀਡਰ ਹੀ ਨਹੀਂ, ਮੋਹਾਲੀ ਦੇ ਵਿੱਚ ਪਟਵਾਰੀ ਦੇ ਆਲੀਸ਼ਾਨ ਘਰ 'ਚ ਵੀ ਵਿਜੀਲੈਂਸ ਪਹੁੰਚੀ ਸੀ। ਵਿਜੀਲੈਂਸ ਨੇ ਇਹਨਾਂ ਘਰਾਂ ਤੇ ਪੈਲੇਸਾਂ ਦੇ ਕੋਨੇ ਕੋਨੇ ਨੂੰ ਮਾਪਿਆ, ਕਿਉਂਕਿ ਇਲਜ਼ਾਮ ਆਮਦਨ ਤੋਂ ਵੱਧ ਜਾਇਦਾਦ ਦੇ ਨੇ। ਪਤਾ ਲਾਇਆ ਜਾ ਰਿਹਾ ਕਿ ਆਖਿਰ ਇਹਨੇ ਸ਼ਾਨਦਾਰ ਮਹਿਲ ਬਣਾਉਣ ਲਈ ਪੈਸੇ ਕਿੱਥੋਂ ਆਏ। ਖੇਤਾਂ 'ਚ ਧਰਨਾ ਦੇਣ ਬੈਠੇ ਕਿਸਾਨ ਤੇ ਉਹਨਾਂ ਨੂੰ ਚੁੱਕ ਚੁੱਕ ਕੇ ਲਿਜਾ ਰਹੀ ਪੁਲਿਸ। ਇਹ ਤਸਵੀਰਾਂ ਨੇ ਬਠਿੰਡਾ ਦੇ ਪਿੰਡ ਦੁਨੇਵਾਲ ਦੀਆਂ। ਇਹਨਾਂ ਕਿਸਾਨਾਂ ਨੇ ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕੀਤਾ ਹੈ। ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ 'ਚ ਲਿਆ। ਰੋਹ ਵਜੋਂ ਬਾਅਦ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਨੇ ਹਿਰਾਸਤ 'ਚ ਲਏ ਗਏ ਆਪਣੇ ਸਾਥੀਆਂ ਨੂੰ ਛੁਡਾਉਣ ਲਈ ਥਾਣੇ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ। ਪ੍ਰਸ਼ਾਸਨ ਵੱਲੋਂ ਭਾਰਤਮਾਲਾ ਪ੍ਰੋਜੈਕਟ ਅਧੀਨ ਅੰਮ੍ਰਿਤਸਰ ਜਾਮਨਗਰ ਲੁਧਿਆਣਾ ਨੂੰ ਜੋੜਨ ਦੇ ਲਈ ਜੋ ਨੈਸ਼ਨਲ ਹਾਈਵੇ ਬਣਾਇਆ ਜਾ ਰਿਹਾ ਉਸ ਲਈ ਜ਼ਮੀਨ ਐਕਵਾਇਰ ਕੀਤੀ ਗਈ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਯੋਗ ਮੁਆਵਜ਼ਾ ਨਹੀਂ ਮਿਲਿਆ। ਜ਼ਮੀਨ ਖੋ ਰਹੀ ਹੈ, ਉਹ ਸਾਨੂੰ ਪੈਸੇ ਨਹੀਂ ਮਿਲੇ।
पैसे सानू मिले नहीं, वो सांझे खाते दी जमीन से सांझे खाते दे विच दूजियां कोले जो भारत माला सड़क का रेड़का जिहड़ा साढ़े पिंड वासियां नाल चल रहा सी पहलां कुदे अपना पथराले एरिए दे सन चल रहा सी फिर हुण दोने वाले एरिए दे विच चल रहा सीगा। अज सवेरे 6:30 दे करीब प्रशासन ने आके दबश दित्ती ते लोकां नूं मतलब दबादब पासे करके ते अपनी उत्थे कारवाई शुरू करती। जदों सानू पता लग्या तो असी भारतीय किसान यूनियन की टीम लैके साडी ब्लाक टीम उत्थे पहुंची, लोगों की अगवाई की, लोगों की अगवाई दे विच असी उत्थे जिहड़ा प्रशासन का काम रोकना चाहिया पर प्रशासन ने साडे नाल धक्का मुक्की की। धक्का मुक्की करके सानू जिहड़ा चक के साडियां भैणां ते साडे जिहड़े नौजवान साथी सीगे उन्हां नूं गड्डियां 'च बिठा के उन्हां नूं इत्थे बलुआने चौंकी दे विच लिआंदा। बलुआने चौंकी दे विच आ के साडे नाल गलबात करनी चाहिए, असी उन्ना चिर गलबात तो जवाब दिता जिन्ना चिर साडे साथियों नूं रिहा नहीं किया जाता तो गलबात वाला माहौल नहीं बनाया जाता तो काम बंद नहीं किया जाता। किसानों ने बलुआना पुलिस चौकी पहुँच के जिला प्रशासन अते सरकार खिलाफ प्रदर्शन किया जिस तो बाद हिरासत च लए गए 18 किसानों नूं रिहा कर दिता गया। हिरासत च लए गए किसानों च महिलावां भी सन। पता लग्या भी वह ठड्डे लाने आए कनक वगैरह पॉपलाइन मशीन लेके आए तो उत्थे दुन्नेवाला पिंड च जो लोगों ने साडे किसानों ने साडियां मावां भैणां ने विरोध किया तो उत्थे धक्का मुक्की होए उत्थे मोबाइल डिगे बटुए डिगे तो उन्होंने वख वख चौंकियां ते थाणियां दे विच बंद किया गया। इधर साढ़े बठिंडे ब्लाक च पिंड पैंदा बलुआना इत्थे बलुआना की चौंकी च कुल 18 किसान ते 3 साडियां मावां भैणां नूं बंद किया। जदों सानू पता लग्या ਤਾਂ ਅਸੀਂ ਇੱਥੇ ਫੌਰੀ ਸਾਡੇ ਬਲਾਕ ਦੇ ਵੱਖ ਵੱਖ ਪਿੰਡਾਂ 'ਚੋਂ ਕਿਸਾਨ ਅਸੀਂ ਇਕੱਠੇ ਹੋਏ ਚੌਂਕੀ ਦਾ ਲਗਾਤਾਰ ਘਰਾਓ ਕੀਤਾ। ਇੱਥੇ DRO ਸਾਹਿਬ ਵੀ ਪਹੁੰਚੇ ਹੋਏ ਸੀ ਅਤੇ SP ਸੰਘਾ ਸਾਹਿਬ ਵੀ ਆਏ ਹੋਏ ਸੀ। ਅਸੀਂ ਉਹਨਾਂ ਨੂੰ ਅੰਦਰ ਹੀ ਜਿਹੜਾ ਬੰਦ ਕਰ ਲਿਆ। ਸਾਡੀ ਮੰਗ ਸੀ ਵੀ ਇੱਕ ਤਾਂ ਸਾਡੀ DC ਨਾਲ ਮੀਟਿੰਗ ਕਰਾਈ ਜਾਵੇ, ਦੂਜਾ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਸਾਡੇ ਮਾਵਾਂ ਭੈਣਾਂ ਅਤੇ ਸਾਡੇ ਕਿਸਾਨ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਸੋ ਸਾਡਾ ਹੁਣ ਇਹ ਐਲਾਨ ਹੈ ਕਿ ਜਿੰਨਾ ਚਿਰ ਇਹਨਾਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਮਿਲਦਾ ਅਤੇ ਮੁਆਵਜ਼ਾ ਸਹੀ ਢੰਗ ਨਾਲ ਉਹਨਾਂ ਲੋਕਾਂ ਨੂੰ ਮਿਲਦਾ ਜਿਨ੍ਹਾਂ ਦਾ ਬਣਦਾ ਸੀਗਾ ਉਹਨਾਂ ਸਿਰ ਸਾਡਾ ਸੰਘਰਸ਼ ਜਾਰੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਭਾਰਤਮਾਲਾ ਪ੍ਰੋਜੈਕਟ ਹੈ ਕੀ ਤਾਂ ਇਸ ਦੇ ਤਹਿਤ ਪੰਜਾਬ ਦੇ ਵਿੱਚ ਸੜਕਾਂ ਬਣਾਈਆਂ ਜਾ ਰਹੀਆਂ ਨੇ। ਭਾਰਤਮਾਲਾ ਪ੍ਰੋਜੈਕਟ ਕੌਮੀ ਰਾਜ ਮਾਰਗ ਵਿਕਾਸ ਯੋਜਨਾ ਹੈ। ਯੋਜਨਾ ਗੁਜਰਾਤ ਰਾਜਸਥਾਨ ਤੋਂ ਸ਼ੁਰੂ ਹੋ ਕੇ ਪੰਜਾਬ ਵੱਲ ਆਉਂਦੀ ਹੈ। ਯੋਜਨਾ ਤਹਿਤ ਜੰਮੂ ਕਸ਼ਮੀਰ, ਹਿਮਾਚਲ ਅਤੇ ਉੱਤਰਾਖੰਡ ਨੂੰ ਵੀ ਕਵਰ ਕੀਤਾ ਜਾ ਰਿਹਾ ਹੈ। ਭਾਰਤਮਾਲਾ ਪ੍ਰੋਜੈਕਟ ਦੀ ਕੁੱਲ ਲੰਬਾਈ 51,000 ਕਿਲੋਮੀਟਰ ਹੈ। ਭਾਰਤਮਾਲਾ ਪ੍ਰੋਜੈਕਟ ਤਹਿਤ ਪੰਜਾਬ ਦੇ ਵਿੱਚ ਸੜਕਾਂ ਬਣ ਰਹੀਆਂ ਨੇ। 25,000 ਏਕੜ ਦੇ ਕਰੀਬ ਜ਼ਮੀਨ ਐਕੁਆਇਰ ਕੀਤੀ ਗਈ ਹੈ ਤੇ ਇਸ ਪ੍ਰੋਜੈਕਟ ਤਹਿਤ ਹੁਣ ਕਿਸਾਨਾਂ ਦੀ ਮਹਿੰਗੇ ਭਾਅ ਦੀ ਜ਼ਮੀਨ ਕੌਡੀਆਂ ਦੇ ਭਾਅ ਤੇ ਖਰੀਦਣ ਦੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਲਪੇਟੇ ਜਾ ਰਹੀਆਂ ਨੇ ਸਰਕਾਰਾਂ। ABP ਸਾਂਝਾ, ਜੋਸ਼, ਜਜ਼ਬਾ, ਜਨੂੰਨ।